जुड़ती पल गिलाल जड़ा मोनी मुख मणि सो है करे रंग पसा मत देख भूला विसरे क्या सुख ते तिखा भली मत देख भूला विसर तेरा चित ना आवे ना सुल्तान होवा सुल्तान होवा मेल लस कर हाथी वाहन अश्वारी दसादन वाहन के दिन अश्वारी दसादन ते पुरातन समय विच अमीरों को ये साधन होते सन हस्ती रथ अस अश्वारी अश्वारी वाहन जिंदते अश्वार होया जाए एक ख्याल बदलता है सुबह बदलता है नजरिया बदलता है लगातार पिछले दो वीकां तो बाबा कबीर जी दी बाणी रचना जिस विचों एक सब्जेक्ट चल रहा है आज उसे दा जवाब है वो है कबीर सोई मुख तन है जय मुख कही है रा ओ मुखड़ा तन है ओ दे तन है पवित्र हो जाती है पाव कर्म बदल जाते हैं क्योंकि दे करके कर्म बदल जाते हैं ओ नगर ओ ग्राउंड ओ शरीर ना सारा सिलसिला ब्रह्मांड जो ब्रह्मांड सोई पिंडे इसलिए इंदा ना पिंडा भी है बड़ी पुरातन बोली बीच जो अपने सर पिंडा तो हो रहा है पाप स्नान कर रहा है मैं बारिश बीच गया पिंडा गिल्ला हो गया है पिंड अपने नगर का संबंध जुड़े है क्योंकि शरीर भी एक पिंड है पिंड है गुरु ने आखे है बाबा कबीर जी ने आखे है कि सिमरन का नाम का क्योंकि ये विषय सिमरन की है नाम की है अभी आ चुका मैं आज उस विस्तार में दोबारा नहीं जाना चाहता बाबा कबीर आखदे ने ओ मुखड़ा तन है जेड़ा मुखड़ा नहीं ओ देही इंद्रे तन है जेड़े कान नाम सुनदे ने जबान नाम कहती है हिरदे विच नाम टिकता है क्योंकि मंजिल वो हुई है
पहले दिन के श्लोक तो बाद दूजी बार आ गया ए, के निरा ए नहीं कि ओ पिंड पवित्र है, वो शरीर पवित्र है, वो मुखड़ा पवित्र है, कहने लगे इतने बस नहीं, वो कुल भी भली है। अगले पास फिर श्लोक आ गया सी, कबीर सोई कुल भली, जय कुल हर को दास, जिस कुल विच हरिदा दास प्रभु नाल जुड़िया होया, प्रभु नूं समर्पित जीवन पैदा होता है। ते इस गल दे विस्तार विच आपां काफी अगे गए सन, कुल की जिंदे विचों सुभा आउंदा है, आदतां आउंदियां ने, शरीर दी बनतर आउंदी है, जिन्हों वेख के अंदाजा लगता है कि फलानी कुल दा है। ते उस विस्तार विच आपां पहुंचे सन वी कुल दे बदल जान दा भी साधन है, वो है प्योंद। बहुत लंबा चौड़ा पिछली बार इस तरह विस्तार हो चुका है कि कुल जिहड़ी है उन्हें सापां दी कुल नूं भी आख दिता, बिरखां दी बनस्पति दी कुल नूं भी कुल आख दिता, सापां दी कुल क्योंकि उन्दे विच फिर आदा सब कुलां नूं, सप एक तरह दा नहीं पर सारे सप्पां दी कुलां विच आउंदे, केते नाग कुली में आए, बड़े संसार अंदर बिरख पैदा होए, वो वक्रे वक्रे पर सारे बिरख सारी बनस्पति एक कुल है, उन्दे विच वक वक बिरख ने, सर्प नाग एक कुल है, उन्दे विच वक वक सर्प ने, विस्तार हो चुका। हुण की है कि वो कुल बदलती भी है, बिरख जेड़ा वो सब कुल विच बदल जाता है, प्यों देख अगली नवी किस्म पैदा हो जाती है, कुल हो ही पर नवी किस्म पैदा हो गई, मेल तो संग तो कुल पैदा होती है, प्योंद की है संग। ते उस दिन मैं उस गल नूं लड़ी बार जोड़ना चाहता, क्योंकि उस दिन यही कोई ख्याल आया सी, बाबा कबीर जी ने आख्या सी संतन संग कबीरा बिगड़े हो, प्योंद हो गए, जेड़ा मनुख भी कुल विच सी हुण ओह रब दी कुल विच आ गया, पहला मनुख भी कुल विच सी, मनुख कबीर भी मनुख पर सात संगत हुई, संगत विच जान दा नतीजा यह होया, संगत विच जुड़न दा नतीजा यह होया, मनुख दी कुल तो वधदा हुण ओह हरी दी कुल बन गया, संतन संग कबीरा बिगड़िया, सो कबीर रामे हुए डिगड़िया, बदल गया। एहो ही लफज सी प्रमाण दे के गुरु का निंदर कि बाबा लैना त्रेन है, त्रेन कुल विच पैदा हुए, पर जदों गुरु नानक दे घर विच आ गया, सतगुरु के जन्म है, सतगुरु दे घर उन्हें जन्म लैने, तो जिंदे घर जन्म लैना है उस दी कुल है, हुण ओ नानक कुल निमल अवतरे ओ अंगद लैने सन, नानक दी कुल विच आ गया, हुण ओ अपना नाम भी लिख लिया वखरा ने, अंगद नहीं लिखेगा नानक लिख, इसलिए बाणी अंदर गुरु अंगद साहब ने भी नानक ही लिख, कुल जो इको हो गई, प्रमाण गुरबाणी विच आए सन कि गुरु अमरदास साहब पढ़ रहे ने
ਪਰ ਗੁਰੂ ਨਾਨਕ ਦੇ ਗੁਰੂ ਦੇ ਘਰ ਜਨਮ ਲੈਣ ਤੋਂ ਬਾਅਦ ਹੁਣ ਉਹ ਨਾਨਕ ਕੁਲ ਨਿਵਲ ਕਰੇਗਾ। ਹੁਣ ਮਸਲਾ ਇਹ ਆਇਆ ਸੀ, ਮੈਂ ਅੱਜ ਇੱਥੇ ਪਹੁੰਚਣਾ ਚਾਹੁੰਦਾ ਕਿ ਜੇ ਕੁਲ ਬਦਲਣ ਦੀ ਏਡੀ ਮਹਾਨਤਾ ਹੈ ਤੇ ਬਾਬਾ ਕਬੀਰ ਜੀ ਨੇ ਇਸੇ ਲਈ ਕਹਿ ਦਿੱਤਾ ਕਿ ਜੈ ਕੁਲ ਜਿਸ ਕੁਲ ਵਿੱਚ ਦਾਸ ਪੈਦਾ ਹੋ ਜਾਏ ਉਹ ਕੁਲ ਮਹਾਨ ਹੈ। ਕਬੀਰ ਸੋਈ ਕੁਲ ਭਲੀ, ਜੈ ਕੁਲ ਹਰ ਕੋ ਦਾਸ, ਜੈ ਕੁਲ ਦਾਸ ਨਾ ਉਪਜੈ ਸੋ ਕੁਲ ਢਾਕ ਪਲਾਸ। ਇਹ ਪਿਛਲੇ ਮੈਂ ਵਿਸਤਾਰ ਵਿੱਚ ਕਿੰਨਾ ਕਿਹਾ, ਬਹੁਤ ਆ ਚੁੱਕਾ। ਸੋ ਕੁਲ ਢਾਕ ਪਲਾਸ। ਹੁਣ ਅੱਜ ਦੇ ਮਸਲੇ ਤੇ ਆਉਣਾ ਹੈ ਕਿ ਦਾਸ ਕੀ ਹੈ, ਜਿਸ ਦੇ ਜਨਮ ਲੈਣ ਨਾਲ ਕੁਲ ਪਵਿੱਤਰ ਹੁੰਦੀ ਹੈ। ਕੁਲ ਪਵਿੱਤਰ ਹੁੰਦੀ ਆਪਣੀ ਰਚਨਾ ਤੋਂ। ਬਾਬਾ ਕਬੀਰ ਜੀ ਦਾ ਇੱਕ ਸ਼ਬਦ ਆ ਚੁੱਕਾ ਹੈ, ਕਬੀਰ ਚੰਦਨ ਕਾ ਬਿਰਵਾ ਭਲਾ। ਹੁਣ ਉਹ ਵੀ ਹੈ ਤਾਂ ਬਿਰਖੀ, ਕੁਲ ਤਾਂ ਬਿਰਖੀ ਹੈ, ਕੁਲ ਤਾਂ ਬਨਸਪਤੀ ਹੈ, ਪਰ ਉੱਥੇ ਬਿਰਵਾ ਭਲਾ ਹੋ ਗਿਆ। ਕਬੀਰ ਚੰਦਨ ਕਾ ਬਿਰਵਾ ਭਰਾ ਬੇੜੇ ਟਾਕ ਪਲਾਸ, ਉਹ ਵੀ ਚੰਦਨ ਹੋਏ ਰਹੇ ਵੈਸੇ ਜੋ ਚੰਦਨ ਪਾਸ। ਹੈ ਬਿਰਵਾਈ ਇੱਕ ਬੂਟਾ ਹੀ, ਇੱਕ ਦਰਖਤ ਹੀ, ਪਰ ਉਹ ਦਰਖਤ ਜਿਹੜਾ ਉਹ ਦਾਸ ਵਾਂਗੂ ਢਾਕ ਪਲਾਸ ਨਹੀਂ ਰਿਹਾ, ਉਹ ਦੂਜਿਆਂ ਨੂੰ ਵੀ ਪਵਿੱਤਰ ਕਰ ਰਿਹਾ। ਹੁਣ ਮਸਲਾ ਇਹ ਆ ਗਿਆ ਕਿ ਦਾਸ ਦੀ ਨਿਸ਼ਾਨੀ ਕੀ ਹੈ, ਜਿਹਦੇ ਜਨਮ ਲੈਣ ਨਾਲ ਪੂਰੀ ਕੁਲ ਪਵਿੱਤਰ ਹੋ ਜਾਂਦੀ ਹੈ, ਚੰਦਨ ਦੇ ਬਿਰਵੇ ਨਾਲ ਸਾਰਾ ਬਿਰਵਾ ਬਨਸਪਤੀ ਪਵਿੱਤਰ ਹੋ ਜਾਂਦੀ ਹੈ, ਜਿਹੜਾ ਵੀ ਉਹਦੇ ਨੇੜੇ ਪੈਂਦਾ ਉਹ ਪਵਿੱਤਰ ਹੋ ਜਾਂਦਾ। ਚੰਦਨ ਦਾ ਬੂਟਾ ਹੀ ਅਸਰ। ਇਸੇ ਤਰ੍ਹਾਂ ਦਾਸ ਦੀ ਸੰਗਤ, ਦਾਸ ਜਿਸ ਕੁਲ ਵਿੱਚ ਪੈਦਾ ਹੁੰਦਾ ਹੈ, ਜਿਸ ਧਰਤੀ ਤੇ ਪੈਦਾ ਹੁੰਦਾ ਹੈ, ਸਭ ਪਵਿੱਤਰ ਹੋ ਜਾਂਦੀ। ਹੁਣ ਮਸਲਾ ਵੀ ਉਹ ਦਾਸ ਕੀ ਹੈ, ਅੱਜ ਦੇ ਸ਼ਬਦ ਨੂੰ ਪਤਾ ਉਹ ਦਾਸ ਕੀ ਹੈ, ਜਿਹਦੇ ਜਨਮ ਲੈਣ ਨਾਲ, ਜਿਸ ਦੇ ਆਉਣ ਨਾਲ ਸਭ ਕੁਝ ਪਵਿੱਤਰ ਹੁੰਦਾ, ਉਸ ਦਾਸ ਦੀ ਨਿਸ਼ਾਨੀ ਕੀ ਹੈ। ਲਓ ਬਾਬਾ ਕਬੀਰ ਜੀ ਨੇ ਅੱਜ ਇੱਥੋਂ ਸ਼ੁਰੂ ਕੀਤਾ। ਕਹਿੰਦੇ ਨੇ ਦੋ ਚੀਜ਼ਾਂ ਸੰਸਾਰ ਦੇ ਅੰਦਰ ਨੇ, ਪਦਾਰਥ ਤੇ ਪਰਮਾਰਥ। ਪਦਾਰਥ ਤੇ ਪਰਮਾਰਥ ਦੋ ਚੀਜ਼ਾਂ ਨੇ ਸੰਸਾਰ ਅੰਦਰ। ਗੁਰਬਾਣੀ ਅੰਦਰ ਵੀ ਇਹਨਾਂ ਦੋਵਾਂ ਦਾ ਜ਼ਿਕਰ ਦੂਜੇ ਲਫ਼ਜ਼ਾਂ ਵਿੱਚ ਆਇਆ ਹੈ, ਤੇ ਸਤਿਗੁਰੂ ਨੇ ਇਹ ਗੱਲ ਆਖ ਦਿੱਤੀ ਹੈ ਇੱਕ ਚੀਜ਼ ਦੌੜ ਹੈ, ਇੱਕ ਚੀਜ਼ ਟਿਕਾਓ ਹੈ। ਲਿਵ ਧਾਤ ਦੋਏ ਰਾਹ ਹੈ ਗੁਰਬਾਣੀ। ਲਿਵ ਕਹਿੰਦੇ ਨੇ ਟਿਕਾਓ, ਰਹਿਣ ਦੀ ਲਿਵ ਲੱਗ ਗਈ ਟਿਕਾਓ, ਧਾਤ ਦੌੜਨਾ। ਟਿਕਾਓ ਤੇ ਦੌੜਨਾ ਵਿਰੋਧੀ ਸ਼ਬਦ ਨੇ, ਵਿਰੋਧੀ ਸੰਗਿਆ, ਵਿਰੋਧੀ ਕਿਰਿਆ। ਜਿਸ ਦੀ ਲਿਵ ਲੱਗ ਗਈ ਉਹ ਧੌਂਦਾ ਨਹੀਂ, ਦੌੜਦਾ ਨਹੀਂ, ਜਿਹੜਾ ਦੌੜਿਆ ਜਾਂਦਾ ਉਹਦੀ ਲਿਵ ਨਹੀਂ ਲੱਗਦੀ। ਹੁਣ ਇੱਥੇ ਮਸਲਾ ਆਇਆ ਵੀ ਦੋਵਾਂ ਵਿੱਚੋਂ ਉਹ ਕੌਣ ਹੋਇਆ ਜਿਹਨੂੰ ਦਾਸ ਆਖਿਆ ਜਾਂਦਾ। ਆਖਿਰ ਇਸ ਸੰਸਾਰ ਵਿੱਚ ਰਹਿੰਦਾ, ਇਸ ਸੰਸਾਰ ਵਿੱਚ ਲਿਵ ਦਾਤ ਦੋਏ ਰਾਹ ਹੈ। ਇੱਥੇ ਲਿਵ ਵਾਲੇ ਵੀ ਨੇ, ਇੱਥੇ ਦੌੜ ਵਾਲੇ ਵੀ ਨੇ। ਹੁਣ ਇਸ ਗੱਲ ਦਾ ਜਵਾਬ ਬਾਬਾ ਕਬੀਰ ਜੀ ਨੇ ਬੜਾ ਖੂਬਸੂਰਤ ਇੱਕ ਲਾਈਨ ਵਿੱਚ ਦਿੱਤਾ। ਕਹਿਣ ਲੱਗੇ ਇੱਕ ਪਾਸੇ ਸਵਾਰਥ ਹੈ, ਸੰਸਾਰ ਹੈ, ਪ੍ਰਸ਼ਾਰਥ ਹੈ, ਦੂਜੇ ਪਾਸੇ ਪਰਮਾਰਥ ਹੈ। ਹੁਣ ਜਦੋਂ ਕੋਈ ਦਾਸ ਹੁੰਦਾ ਉਹਦੇ ਸੁਭਾਅ ਵਿੱਚ ਤਬਦੀਲੀ ਆਉਂਦੀ ਹੈ। ਗੱਲ ਇੱਥੇ ਬਦਲਾਓ ਕੀ ਇਹ ਕੁਲ ਦਾ ਬਦਲਾਓ ਹੈ
ਜੈ ਕੁਲ ਦਾਸ ਨਾ ਉਪਜੇ ਸੋ ਕੁਲ ਢਾਕ ਬਲਾਸ। ਤੇ ਕੁਲ ਜਿਹੜੀ ਹੈ ਉਹ ਮਸਲਾ ਸੰਬੰਧ ਰੱਖਦੀ ਹੈ ਦਾਸ ਨਾਲ, ਤੇ ਦਾਸ ਇੱਕ ਸੁਭਾਅ ਹੈ ਜਿਹੜਾ ਕਬੀਰ ਜਿਵੇਂ ਆਖਿਆ ਜੋ ਜੈਸੀ ਸੰਗਤ ਕਰੇ ਸੋ ਤੈਸੋ ਫਰਕ ਹੈ। ਜੇ ਨਾਮ ਆਇਆ ਚੰਦਨ ਦਾ ਤੇ ਉਹਦੇ ਸੁਭਾਅ ਦਾ ਨਾਮ ਆਇਆ ਉਹਦਾ ਸੁਭਾਅ ਕਿ ਇਹ ਮੇਰੇ ਕੋਲ ਜਿਹੜੀ ਖੁਸ਼ਬੂ ਹੈ ਮੈਂ ਆਪਣੇ ਜੋਗੀ ਨਹੀਂ ਰੱਖਦਾ। ਮੈਂ ਇੱਕ ਵਾਰ ਕੀਤੀ ਸੀ ਖੁਸ਼ਬੂ ਤਾਂ ਗੁਲਾਬ ਕੋਲ ਵੀ ਹੈ, ਪਰ ਗੁਲਾਬ ਦੇ ਕੋਲ ਗੇਂਦਾ ਹੋਵੇ, ਗੁਲਾਬ ਦੇ ਕੋਲ ਬਿਲਕੁਲ ਮੁੱਢ ਦੇ ਨਾਲ ਕੰਡੇ ਲੱਗੇ ਹੋਏ ਨੇ ਜਿੱਥੇ ਗੁਲਾਬ ਦਾ ਫੁੱਲ ਹੈ ਉਹਦੇ ਬਿਲਕੁਲ ਨਾਲ ਕੰਡੇ ਲੱਗੇ ਹੋਏ ਨੇ। ਪਰ ਜੇ ਕੋਈ ਆਖੇ ਵੀ ਜਿਹੜੀ ਖੁਸ਼ਬੂ ਗੁਲਾਬ ਵਿੱਚ ਕੰਡਿਆਂ ਵਿੱਚੋਂ ਵੀ ਆਵੇਗੀ ਆ ਸਕਦੀ ਹੈ ਤਾਂ ਖੁਸ਼ਬੂ ਗੁਲਾਬ ਕੋਲ ਵੀ, ਪਰ ਬੜਾ ਕੰਜੂਸ ਹੈ ਉਹਦਾ ਸੁਭਾਅ ਸ਼ੂਮ ਹੈ, ਉਹ ਆਪਣੀ ਖੁਸ਼ਬੂ ਆਪਣੇ ਗੁਆਂਢੀਆਂ ਨੂੰ ਵੀ ਨਹੀਂ ਦਿੰਦਾ ਨਹੀਂ ਦਿੰਦਾ। ਇੱਕੋ ਟਾਹਣੀ ਤੇ ਪਲਦੇ ਨੇ ਕੰਡੇ ਵੀ ਗੁਲਾਬ ਵੀ, ਪਰ ਆਪਣੀ ਖੁਸ਼ਬੂ ਆਪਣੇ ਜੋਗੀ ਰੱਖਦਾ। ਜਿੰਨੇ ਖੁਸ਼ਬੂ ਲੈਣੀ ਹੈ ਗੁਲਾਬ ਕੋਲ ਜਾਓ, ਕਿਸੇ ਖੰਡੇ ਕੋਲ ਕੰਡੇ ਕੋਲੋਂ ਖੁਸ਼ਬੂ ਨਹੀਂ ਹੋਣੀ। ਉਹਦੇ ਨਾਲ ਪੱਤੇ ਵੀ ਨੇ, ਉਹਦੇ ਨਾਲ ਕੜੀਆਂ, ਕਿਸੇ ਕੋਲ ਖੁਸ਼ਬੂ ਨਹੀਂ, ਖੁਸ਼ਬੂ ਕੇਵਲ ਗੁਲਾਬ ਕੋਲ ਹੈ ਉਹਦੇ ਕੋਲ। ਪਰ ਸੁਭਾਅ ਬਦਲਿਆ ਚੰਦਨ ਦਾ, ਦੇਖੋ ਇਹਦਾ ਮਤਲਬ ਸੁਭਾਅ ਹੀ ਬਦਲਿਆ, ਖੁਸ਼ਬੂ ਦੋਵਾਂ ਕੋਲ ਹੈ, ਇੱਕ ਚੰਦਨ ਦਾ ਸੁਭਾਅ ਹੈ ਇੱਕ ਗੁਲਾਬ ਦਾ, ਗੁਲਾਬ ਦੇ ਕੋਲ ਖੁਸ਼ਬੂ ਹੈ ਆਪਣੇ ਜੋਗੀ। ਸੰਸਾਰ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਚੰਗੇ ਨੇ ਪਰ ਆਪਣੇ ਲਈ ਚੰਗੇ ਨੇ, ਦੂਜੇ ਲਈ ਚੰਗੇ ਨੇ, ਚੰਦਨ ਦੇ ਸੁਭਾਅ ਦੀ ਗੱਲ ਕਰਦੇ ਆ। ਬਾਬਾ ਕਬੀਰ ਨੂੰ ਇਹ ਗੱਲ ਆਖਣੀ ਪਈ ਕਬੀਰ ਚੰਦਨ ਕਾ ਬਿਰਵਾ ਭਲਾ, ਕਿਉਂ? ਇਸ ਲਈ ਕਿਉਂਕਿ ਉਹ ਵੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ, ਜਿਹੜਾ ਉਹਦੇ ਨੇੜੇ ਆਉਂਦਾ ਉਹਨੂੰ ਵੀ ਖੁਸ਼ਬੂ ਦਿੰਦਾ ਗੁਰੂ ਨੇ। ਇਸ ਲਈ ਬਾਣੀ ਅੰਦਰ ਗੁਰੂ ਨੂੰ ਚੰਦਨ ਦੀ ਸੰਗਿਆ ਦਿੱਤੀ ਹੈ, ਕਿਉਂਕਿ ਉਹ ਗੁਣ ਵੰਡਦਾ, ਜਿਹੜਾ ਗੁਣ ਜਿਹੜੀ ਖੁਸ਼ਬੂ ਚੰਦਨ ਕੋਲ ਹੈ, ਜਿਵੇਂ ਉਹ ਵੰਡਦਾ ਇਸੇ ਤਰ੍ਹਾਂ ਗੁਰੂ ਵੰਡਦਾ। ਤੂੰ ਚੰਦਨ ਹਮ ਰਿੰਡ ਵਾਪਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭੈ ਹੈ ਗੰਧ ਸੁਗੰਧ ਨਿਵਾਸਾ। ਕਹਿਣ ਲੱਗੇ ਤੂੰ ਚੰਦਨ ਹੈ ਮੈਂ ਅਰਿੰਡ, ਪਰ ਤੇਰੇ ਨਾਲ ਰਹਿੰਦਾ, ਤੇਰਾ ਸੁਭਾਅ ਐਸਾ, ਤੂੰ ਗੁਣ ਦੇਵੇਂਗਾ, ਤੂੰ ਖੁਸ਼ਬੂ ਮੈਨੂੰ ਵੀ ਦੇ, ਤੂੰ ਮੈਨੂੰ ਕੁਝ ਬਦਲ ਦਿੱਤਾ। ਗੁਰੂ ਸਿੱਖ ਨੂੰ ਬਦਲਦਾ ਹੈ, ਇਸ ਲਈ ਗੁਰੂ ਨੂੰ ਚੰਦਨ ਦੇ ਸੁਭਾਅ ਨਾਲ ਸੰਗਿਆ ਦਿੱਤੀ ਗਈ। ਰਾਮ ਪਾਰਸ ਚੰਦਨ ਹਮ ਕਾਸ਼ਤ ਦੋਸਤ, ਕਹਿੰਦੇ ਹੇ ਪ੍ਰਭੂ ਤੇਰੇ ਵਿੱਚ ਵੀ ਉਹ ਸੁਭਾਅ, ਤੂੰ ਪਾਰਸ ਹੈ ਤੂੰ ਚੰਦਨ ਹੈ, ਉਹ ਆਪਣਾ ਗੁਣ ਦੂਜੇ ਨੂੰ ਦਿੰਦਾ ਲੋਹੇ ਨੂੰ ਤੇ ਦੂਜੇ ਕਾਸ਼ਤ ਲੱਕੜੀ ਨੂੰ। ਕਹਿਣ ਲੱਗੇ ਰਾਮ ਪਾਰਸ ਚੰਦਨ ਹਮ ਕਾਸ਼ਤ ਲੋਸਤ, ਹਰ ਸੰਗ ਹਰੀ ਸਤਸੰਗ ਭਏ, ਗੁਰ ਕੰਚਨ ਚੰਦਨ ਕੀ ਨੇ ਬਦਲ ਦਿੱਤਾ। ਦੇ ਦੇਣਾ ਸੁਭਾਅ ਦੇ ਦੇਣਾ। ਕਹਿਣ ਲੱਗੇ ਇਹ ਸੁਭਾਅ ਜਦੋਂ ਦੂਜੇ ਨੂੰ ਬਦਲਣ ਦਾ ਆ ਜਾਏ ਤਾਂ ਸੁਭਾਅ ਦਾ ਹੀ ਫਰਕ ਹੋਇਆ, ਖੁਸ਼ਬੂ ਤਾਂ ਦੋਵਾਂ ਕੋਲ ਹੈ ਸੁਭਾਅ ਦਾ ਫਰਕ। ਕਹਿਣ ਲੱਗੇ ਇਸੇ ਤਰ੍ਹਾਂ ਦਾਸ ਵੀ ਜਿਹਨੂੰ ਅਸੀਂ ਕਹਿੰਦੇ ਹਾਂ ਇੱਕ ਮਨੁੱਖ ਹੈ, ਪਰ ਸੁਭਾਅ ਕਰਕੇ ਉਹ ਬਦਲ ਗਿਆ, ਹੁਣ ਉਹ ਦਾਸ ਹੋ ਗਿਆ, ਹੁਣ ਜਿਸ ਕੁਲ ਵਿੱਚ ਪੈਦਾ ਹੋਇਆ ਉੱਥੇ ਉਹ ਆਪਣਾ ਸੁਭਾਅ ਵੰਡ ਰਿਹਾ। ਸੁਭਾਅ ਨਾਲ ਹੀ ਸਭ ਨੂੰ ਪਵਿੱਤਰ ਕੀਤਾ ਜਾਂਦਾ। ਜਦੋਂ ਕਿਸੇ ਨੂੰ ਆਪਾਂ ਚੰਗਾ ਬਣਾਉਣਾ ਹੋਵੇ ਉਹਦਾ ਸਰੀਰ ਨਹੀਂ ਉਹਦਾ ਸੁਭਾਅ ਬਦਲੀਦਾ, ਇਹ ਤਾਂ ਅਸੀਂ ਸਾਰੇ ਸਮਝਦੇ। ਮੈਂ ਤਰਜ਼ ਕੀਤੀ ਸੀ ਸਕੂਲ ਵਿੱਚ ਜਾਣ ਨਾਲ ਬੱਚਾ ਸੁਭਾਅ ਹੀ ਬਦਲਦਾ, ਜਿਵੇਂ ਪਹਿਲਾਂ ਬੋਲਦਾ ਸੀ ਉਵੇਂ ਬਦਲਦਾ, ਹੁਣੇ ਪੜ੍ਹਿਆ ਲਿਖਿਆ ਜੀ, ਉਹਦੀ ਬੋਲਚਾਲ ਵਿੱਚ ਉਹਦੇ ਖਾਣ ਪਹਿਨ ਵਿੱਚ ਫਰਕ ਪਾਏ। ਕਹਿਣ ਲੱਗੇ ਸੁਭਾਅ ਬਦਲਦਾ ਹੈ, ਤੇ ਦਾਸ ਦਾ ਸੁਭਾਅ ਬਦਲਿਆ, ਉਹ ਸੁਭਾਅ ਕੀ ਬਦਲਿਆ ਜਿਹੜਾ ਬਾਬਾ ਕਬੀਰ ਜੀ ਨੇ ਅੱਜ ਆਖਿਆ। ਕਹਿੰਦੇ ਨੇ ਸੁਭਾਅ ਇਹ ਬਦਲਿਆ ਕਿ ਸੰਸਾਰ ਦੇ ਲੋਕ ਰਾਜ ਭਾਗ ਪਿੱਛੇ, ਸੁੱਖਾਂ ਦੇ ਪਿੱਛੇ, ਦੁਨੀਆਂ ਦੀ ਦੌਲਤ ਦੇ ਪਿੱਛੇ ਦੌੜੇ ਫਿਰਦੇ ਸਨ, ਤਾਤ
दौड़े फिरन दौड़े फिरते समझे कि मैं अमीर हो जाऊं, मेरे को चंगा घर हो गए, लोग मेरी मेरी वाह वाह कर, मेरे जिन्हें पासा जाऊं फुलां दे हार मेरे गल पैन, मैनू लोग चुक चुक सलाम कर, हर मनुख ये चाहता मैं बादशाह होव। कौन गरीब बनना चाहता है, कौन गरीब बनना चाहता है? पर दास का सुभाव बदल के, जो वह दास हो जाता है ना उदो उनका सुभाव बदल जाता। गुरु ने बाणी अंदर एक गल आख दी, कह लगी राज लाख तजा फहरा तजा कहते ने झंडे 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 चूड़ते ने राजे के, जिथे राजे का राज हो गए उथे उस राजे का निश्चित किया होया झंडा चुड़ता है, जिथों तक उनका राज हो गए उथे तक झंडे उस चुड़ते। अजक भी देखने कंट्रिया बॉर्डर तक किसी दूजे राज का झंडा नहीं निशान नहीं चल सकता, उस झंडे नूं वेख के ही अंदाजा लग जाता है कि आ चार कदम पट्टन तो बाद आ झंडा चुड़िया होया, इस वास्ते हुण यह राज सत्ता इत्थे तक अमेरिका की सी अगे कनेडा की शुरू हो गई। झंडा वखरा वखरे झंडे क्यों बनते ताकि पता लगे? बाबा कबीर जी ने ख्याल दे कहने लगे दास सोची पै गया, दास की निशानी थी उनका सुभाव बदलता है, उस सोची पै गया मैनू रिब धात विचों की चाहिए। कहने लगे जे भला मेरे कोल बहुत सारे घोड़े होन, बहुत सारे हाथी होन, सगन गाने इन्हां ते मेरी सवारी दे साधन हो, है गए बाण सगन गण ते लाख तजा फहराए, इन्ना वड्डा मेरा राज होवे कि हर पासे झूलन वाले झंडे जड़े उन्हां दी कोई गिनती करना चाहे ते लखां हो जाण। हर मोड़ ते झंडा झूलना पता लगना भी एरिया फलाने राजे दा। कह लगे है गए बाहन सगन गण लाख तजा फहराए, लखां तजा लखां निशान झंडे मेरे हर पासे फैल चुल रहे होन, मैं बड़ा सुखी हूं। कि ऐसा ना हो कि सुल्तान हुआ मेल लश्कर तख्त राखा पाओ हुक्म हासिल करी बैठा, नानका सब वाओ मत देख भूला भी सर तेरा चेतना आवे ना, हे मेरे रब हे मेरे प्रभु। किते उन्हां घोड़े हाथियां नूं वेख के कई बार एक शब्द है उन्हें समझ कर उनका भुलेखा पै जाता है अर्थ ना करन कर ले। कहिंदे ने बाबा कबीर जी दे शब्द है श्री गुरु ग्रंथ साहिब विच, कहते हैं वो जोड़िया इं जाता है कि जो कृष्ण कृष्ण आए तो उदो कैरवान ने सन्मान नहीं किया, उन्हें आखिया असी बड़े असी बड़े, तो उस शब्द को उस गल को श्री गुरु ग्रंथ साहिब विच एक शब्द विच आम करके कहा जाता है। राजन उस वेले बाबा कबीर जी के शब्द के मुताबिक कि कृष्ण दुर्योधन के घर नहीं गए, वो भी क्रिया सी
चले गए सुदाम्य दिकार। पर उठे एक गलती कर लेने कई बारी अर्थ कर लगी कि उठे भगवान शब्द असी कृष्ण नाल जोड़ जाने ओ मैं इसे शब्द विचों तुहाडे नाल कुछ लफ्ज शब्द करना चाहना। ते वो शब्द है कि जदो दुर्योधन नूं पता लगता है कि कृष्ण मेरे घर नहीं आए वो गुस्से विच आउंदा है। ये गल भाई गुरदास ने भी लिखी कि बोले दुर्योधन आया सुनिया बिदर दे बिदर दे घर चले गए आया सुनिया बिदर दे बोले दुर्योधन होए रुखा गुस्से विच रुखे वचन बोलना। ते श्री गुरु ग्रंथ साहिब दी बाणी अंदर बाबा कबीर जी ने भी ये गल कही राजन जवाब मिलता राजन कौन तुम्हारे आवे तेरे घर में किवें आवे ऐसो भाव बिदर को देखियो ओ गरीब होए भावे ओ मंगता होवे भावे गरीब होवे मैनू चंगा लगता है मैनू तेरे राज भाग की लोड़ ने। यह गल समझानी वक्री गल है कि जो कोई राज भाग विच आ जाता है उदो रब विसरदा मत देख भूला विसर रब इसलिए कह दिता राज ना चाहो मैनू उस राज की लोड़ नहीं जिंदे नाल मैनू रज ना आवे अस्ती देख भरम ते भूला श्री भगवान ना जाने इनका मतलब यह नहीं कि अपने आप नू आख रहे ने कि तू मैनू नहीं पछाणे तू रब नू भुल गया अपने आप दी होमे विच अहंकार विच रब नू भुल गया तुमरो दूध बिंदर को पाप इसलिए जिहड़ा रब तो भुलिया होवे सतगुरु ने बाणी अंदर एक थां ते नहीं अनेक थावां ते स्पष्ट किया संतन का दाना रुखा सो सरन दहन ग्रह साकत छत्ती प्रकार सो भिखू सुमान ਇਹੋ ਗੱਲ ਆ ਗਈ ਹਸਤੀ ਦੇਖ ਪੜਨ ਤੇ ਭੁੱਲਾ ਸ੍ਰੀ ਭਗਵਾਨ ਨੰਦ ਤੁਮਰੋ ਦੁੱਧ ਬਿਦਰ ਕੋ ਪਾਣੋ ਅੰਮ੍ਰਿਤ ਕਰ ਮੈਂ ਮਾਨਿਆ ਤੇਰੇ ਦੁੱਧ ਨਾਲੋ ਬਿਦਰ ਦੇ ਘਰ ਦਾ ਕਿਉਂਕਿ ਗਰੀਬ ਹੈ ਵਿਚਾਰਾ ਉਹਦਾ ਪਾਣੀ ਵੀ ਮੈਨੂੰ ਸਵਾਦ ਲੱਗ ਰਿਹਾ ਸੀ ਅੰਮ੍ਰਿਤ ਵਰਗਾ ਲੱਗ ਰਿਹਾ ਸੀ ਹੁਣ ਅਗਲੀ ਲਾਈਨ ਫਿਰ ਵੇਖੇ ਕਿਉਂਕਿ ਭੁਲੇਖੇ ਨੂੰ ਵੀ ਆਪਾਂ ਦੂਰ ਕਰਨਾ ਉਸੀ ਖੀਰ ਸਮਾਨ ਸਾਗ ਮੈਂ ਪਾਇਆ ਗਰੀਬ ਦੇ ਘਰ ਦਾ ਸਾਗ ਮੈਨੂੰ ਤੇਰੀ ਖੀਰ ਵਰਗਾ ਹੀ ਸਵਾਦ ਦੇ ਰਿਹਾ ਸੀ ਪਰ ਅਗਲੇ ਲਫ਼ਜ਼ ਕੀ ਨੇ ਗੁਣ ਗਾਵਤ ਰਹਿਣ ਬਿਹਾਣੀ ਕਿਉਂਕਿ ਮੇਰੇ ਮੇਰੀ ਰਾਤ ਉਹਦੇ ਘਰ ਵਿੱਚ ਬੈਠ ਕੇ ਰੱਬ ਦੇ ਪ੍ਰਭੂ ਦੇ ਗੁਣ ਗਾਉਂਦਿਆਂ ਬੀਤੀ ਹੁਣ ਉੱਥੇ ਆਪਣੇ ਗੁਣ ਥੋੜ੍ਹਾ ਗਾਉਣੇ ਸਨ ਨਾ ਉੱਥੇ ਲਿਖੀਏ ਮਸਲਾ ਇਹ ਸੀ ਕਿ ਮੇਰੇ ਮੇਰੇ ਗੁਣ ਗਾਉਂਦੀ ਆ ਰਾਤ ਬੀਤੀ ਗੱਲ ਇੱਥੇ ਪ੍ਰਭੂ ਦੀ ਹੋ ਰਹੀ ਹੈ ਕ੍ਰਿਸ਼ਨ ਵੱਲੋਂ ਵੀ ਬਾਬਾ ਕਬੀਰ ਜੀ ਜਿਹੜੀ ਗੱਲ ਕਰ ਰਹੇ ਨੇ ਉਹ ਪ੍ਰਭੂ ਦੀ ਕਰ ਰਹੇ ਨੇ ਇਹ ਨਹੀਂ ਕਿ ਕ੍ਰਿਸ਼ਨ ਨੂੰ ਭਗਵਾਨ ਮੰਨ ਕੇ ਬਲਕਿ ਇਹ ਗੱਲ ਆਖ ਰਹੇ ਨੇ ਕਿ ਕ੍ਰਿਸ਼ਨ ਤਾਂ ਆਪ ਉਸ ਬਿਦਰ ਦੇ ਘਰ ਵਿੱਚ ਗਿਆ ਹੈ ਜਿੱਥੇ ਬੈਠ ਕੇ ਪ੍ਰਭੂ ਦੇ ਗੁਣ ਗਾਏ ਜਾ ਸਕਦੇ ਹੋ ਗੁਣ ਗਾਵਤ ਰਹਿੰਦੇ ਤੋ ਇੱਥੇ ਵੀ ਇਹੋ ਲਫ਼ਜ਼ ਨੇ ਹੁਣ ਬਾਬਾ ਕਬੀਰ ਆਖ ਰਹੇ ਨੇ ਹੇ ਮੇਰੇ ਮਾਲਕ ਮੈਂ ਸੋਚੀ ਪੈ ਗਿਆ ਜੇ ਮੈਂ ਰਾਜਾ ਹੋ ਜਾਵਾਂ ਹੈਗਾ ਬਹਨ ਸਗਨ ਕਰ ਲੱਖ ਧੱਗਾ ਫਹਿਰਾਏ ਕਿਤੇ ਇਹ ਨਾ ਹੋਵੇ ਮੈਂ ਤੈਨੂੰ ਭੁੱਲ ਜਾ ਕਹਿਣ ਲੱਗੇ ਆ ਸੁੱਖ ਤੇ ਭਿੱਖਾ ਭਰੀ ਗਈ ਇਸ ਨਾਲ ਤਾਂ ਮੈਨੂੰ ਗਰੀਬ ਬਣਾ ਦੇ ਭਿਖਾਰੀ ਬਣਾ ਦੇ ਮੰਗਤਾ ਬਣਾ ਦੇ ਮੈਨੂੰ ਪਰਵਾਹ ਨਾ ਸੁੱਖ ਤੇ ਭਿੱਖਾ ਭਰੀ ਭਿੱਖਾ ਕੀ ਕਹਿੰਦੇ ਭਿਖਾਰੀ ਮੰਗਤਾ ਕਹਿਣ ਲੱਗੇ ਰਾਜਾ ਹੋ ਕੇ ਮੈਂ ਤੈਨੂੰ ਭੁੱਲ ਜਾ ਹੁਣ ਅੱਜ ਵੀ ਅਸੀਂ ਸੰਸਾਰ ਦੀ ਸਤਾ ਤੇ ਇਹ ਕੁਝ ਦੇਖ ਸਕਦੇ ਹਾਂ ਕਿ ਰਾਜਾ ਹੋ ਕੇ ਰੱਬ ਗੁਰੂ ਕਿਵੇਂ ਵੀ ਸਕਦਾ ਉਹਨੂੰ ਗੁਰੂ ਵੀ ਚੇਤੇ ਨਹੀਂ ਗੁਰੂ ਕੀ ਬੇਅਦਬੀ ਜੇ ਹੋ ਰਹੀ ਆਪਾਂ ਕਹਿੰਦੇ ਹਾਂ ਗੁਰੂ ਕੀ ਬੇਅਦਬੀ ਹੋਈ ਜੀ ਬੇਅਦਬੀ ਕਰਨ ਵਾਲਾ ਕੌਣ ਹੈ ਜਿਹੜਾ ਰਾਜ ਭਾਗ ਤੇ ਬੈਠਾ ਸਾਨੂੰ ਸੋਚਣਾ ਤੇ ਪੈਂਦਾ ਹੈ
ਇਹਦਾ ਮਤਲਬ ਰਾਜ ਭਾਗ ਇੱਕ ਉਹ ਚੀਜ਼ ਹੈ ਜਿੱਥੇ ਆ ਕੇ ਗੁਰੂ ਭੁੱਲ ਜਾਂਦਾ ਹੈ, ਰੱਬ ਭੁੱਲ ਜਾਂਦਾ ਹੈ, ਆਪਣੀ ਅਕੀਦਤ ਭੁੱਲ ਜਾਂਦੀ। ਇਹੋ ਗੱਲ ਬਾਬਾ ਕਬੀਰ ਨੇ ਆਖੀ, ਕਹਿਣ ਲੱਗੇ ਇਹ ਆ ਸੁੱਖ ਤੇ ਭਿੱਖਾ ਭਰ ਜਿਹਦੇ ਰੱਬ ਤੋਂ ਮੈਂ ਮੰਗਦਾ ਹੋ ਜਾਵਾਂ ਚੰਗਾ, ਮੈਨੂੰ ਰਾਜ ਦੀ ਲੋੜ ਨਹੀਂ। ਜਿਸ ਰਾਜ ਵਿੱਚ ਜਿਆ ਗਿਆ ਤੂੰ ਵਿਸਰ ਜਾਏ, ਮੈਨੂੰ ਐਸੇ ਰਾਜ ਦੀ ਲੋੜ ਨਹੀਂ। ਇਹ ਆ ਸੁੱਖ ਤੇ ਭਿੱਖਾ ਭਰੇ ਕਿਉਂ ਜਾਓ, ਹਰ ਸਿਮਰਤ ਦਿਨ ਜਾਏ ਮੈਂ ਤੇਰੇ ਨਾਲ ਜੁੜਿਆ ਰਹਾਂ, ਮੈਨੂੰ ਤੇਰੇ ਨਾਲ ਜੁੜਨ ਵਿੱਚ ਸੁੱਖ ਹੈ। ਮੈਨੂੰ ਦੁਨੀਆਂ ਦੀਆਂ ਦੌਲਤ ਅਤੇ ਦੁਨੀਆਂ ਨੂੰ ਇਕੱਤਰ ਕਰਕੇ ਮੈਨੂੰ ਆਪਣੇ ਚੁਪੇਰੇ ਮੈਨੂੰ ਸੁੱਖ ਨਹੀਂ ਪ੍ਰਤੀਤ ਹੁੰਦਾ। ਕਿਉਂ ਨਹੀਂ ਹੁੰਦਾ? ਲੋ ਅਗਲਾ ਸਲੋਕ ਪੜ੍ਹ। ਕਿਉਂ ਨਹੀਂ ਹੁੰਦਾ? ਤੂੰ ਇਸ ਸੰਸਾਰ ਨਾਲੋਂ ਨਿਰੰਕਾਰ ਦੇ ਪਿਆਰ ਨੂੰ ਬਿਹਤਰ ਕਿਉਂ ਸਮਝ ਰਿਹਾ? ਦਾਸ ਦੀ ਨਿਸ਼ਾਨੀ ਕੀ ਹੈ? ਉਹਦਾ ਸੁਭਾਅ ਕੀ ਹੈ? ਕਹਿਣ ਲੱਗੇ ਉਹ ਇਸ ਲਈ ਕਿਉਂਕਿ ਮੈਂ ਦੁਨੀਆਂ ਨੂੰ ਪਰਖ ਪਰਖ ਕੇ ਵੇਖ ਲਿਆ ਹੈ, ਦੁਨੀਆਂ ਵਿੱਚ ਕੋਈ ਵੀ ਮੇਰਾ ਨਹੀਂ। ਇਹੋ ਹੀ ਗੱਲ ਬਾਬਾ ਕਬੀਰ ਜੀ ਨੇ ਆਖੀ। ਕਹਿਣ ਲੱਗੇ ਕਬੀਰ ਸਭ ਜਗ ਹੋ ਫਿਰੋ, ਮੈਂ ਦੁਨੀਆਂ ਨੂੰ ਵੇਖ ਲਿਆ ਇਸ ਲਈ ਮੈਂ ਦੁਨੀਆਂ ਨੂੰ ਇਕੱਤਰ ਕਰਨਾ ਚਾਹੁੰਦਾ, ਦੀਨ ਇਕੱਤਰ ਕਰਨਾ ਚਾਹੁੰਦਾ। ਦੀਨ ਕੇ ਤੋਸੇ ਕਹਿਣ ਲੱਗੇ ਦੀਨ ਗਵਾਇਆ, ਦੁਨੀ ਸਿਉ ਦੁਨੀ ਨਾ ਚਾਲੀ ਸਾਰ। ਇਹ ਨਾ ਹੋਵੇ ਕਿ ਦੀਨ ਗਵਾ ਬਵਾਂ ਦੁਨੀਆਂ ਦੀ ਖਾਤਰ ਤੇ ਦੁਨੀਆਂ ਫਿਰ ਮੇਰਾ ਸਾਥ ਨਾ ਦੇਵੇ। ਕਹਿਣ ਲੱਗੇ ਮੈਂ ਇਹੋ ਗੱਲ ਪਰਖਣ ਲਈ ਕਬੀਰ ਸਭ ਜਗ ਢੋਲ ਨੂੰ ਕਹਿਣ ਲੱਗੇ ਮੈਂ ਢੋਲ ਮੋਢੇ ਤੇ ਪਾ ਲਿਆ ਤੇ ਪਿੰਡ ਪਿੰਡ ਨਗਰ ਨਗਰ ਹਰ ਚੌਕ ਵਿੱਚ ਖਲੋ ਕੇ ਢੋਲ ਵਜਾ ਕੇ ਲੋਕਾਂ ਨੂੰ ਇਕੱਠਿਆਂ ਕਰਕੇ ਆਖਿਆ, ਭਲਿਓ ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਮੈਨੂੰ ਦੱਸੋ ਕੋਈ ਕਿਸੇ ਦਾ ਹੈ ਜਿਹੜਾ ਅੰਤ ਸਮੇਂ ਕਿਸੇ ਦਾ ਹੋਵੇ? ਭਾਈ ਗੁਰਦਾਸ ਜੀ ਨੇ ਬੜੀ ਸੁੰਦਰ ਐਗਜ਼ਾਮਪਲ ਦਿੱਤੀ। ਕਹਿਣ ਲੱਗੇ ਵਾਟੇ ਮਨੁਆ ਮਾਨਸ ਮਾਰਨ ਦਾ ਬੈਠਾ ਵਾਲਮੀਕ ਬਟਵਾਰਾ, ਵਾਲਮੀਕ ਰਾਹ ਮਾਰ ਸੀ ਤੇ ਵਾਟ ਵਿੱਚ ਰਾਹ ਵਿੱਚ ਬੈਠਾ ਰਾਹ ਮਾਰੀ ਕਰਦਾ ਸੀ ਤੇ ਹੋਇਆ ਕਿ ਪੂਰਾ ਸਤਿਗੁਰ ਭੇਟਿਆ ਹੋਇਆ, ਮਨ ਵਿੱਚ ਹੋਇਆ ਖੁੰਝੋ ਤਾੜਾ। ਇੱਕ ਦਿਨ ਸਾਧੂ ਮਿਲ ਗਿਆ, ਗੁਰੂ ਮਿਲ ਗਿਆ, ਹੁਣ ਮਾਰਨਾ ਚਾਹੁੰਦਾ ਸੀ ਪਰ ਮਨ ਤੁਪਤਾ ਵਿੱਚ ਪੈ ਗਿਆ, ਕਿਵੇਂ ਮਾਰਨਾ? ਮਾਰਨ ਨੂੰ ਲੋਚੇ ਘਣਾ ਕੱਢ ਨੰਗ ਬੇ ਹੱਥੋਂ ਬੜਾ, ਮਾਰਨਾ ਚਾਹੁੰਦਾ ਪਰ ਹੱਥ ਉੱਠਦਾ ਹੀ ਨਹੀਂ, ਕਿਵੇਂ ਮਾਰਨ? ਕਹਿਣ ਲੱਗਾ ਮਹਾਰਾਜ ਮੇਰੇ ਕੋਲ ਵੱਟ ਤੁਹਾਨੂੰ ਨਹੀਂ ਪਾਲਿਆ ਜਾਂਦਾ। ਕਹਿਣ ਲੱਗੀ ਅਸਰ ਹੋਇਆ ਹੈ। ਕਹਿਣ ਲੱਗੀ ਤੂੰ ਇਹ ਕੰਮ ਕਿਉਂ ਕਰਨਾ? ਕਿਉਂਕਿ ਮੇਰਾ ਰੁਜ਼ਗਾਰ ਹੈ, ਰੁਜ਼ਗਾਰ ਹੈ ਇਹ ਸਾਡਾ, ਸਾਡਾ ਇਹ ਰੁਜ਼ਗਾਰ ਹੈ ਰਾਹ ਮਾਰੀ ਅਭਿਸ਼ੇਕ ਕਰਨਾ, ਤੇ ਰਾਹ ਮਾਰੀ ਕਰਕੇ ਕੀ ਕਰਦਾ? ਪਰਿਵਾਰ ਪਾਲਦਾ। ਭਾਈ ਗੁਰਦਾਸ ਕਹਿੰਦੇ ਕਹਿਣ ਲੱਗੇ ਚੰਗਾ ਰਾਹ ਮਾਰੀ ਕਰ ਲਿਆ ਕਰ, ਤੂੰ ਇਉਂ ਕਰ, ਬੇਸ਼ੱਕ ਪਰਿਵਾਰ ਪਾਲਣ ਲਈ ਵੀ ਰਾਹ ਮਾਰੀ ਕਰਨਾ ਕਰ, ਪਰ ਇੱਕ ਗੱਲ ਕਰ, ਅੱਜ ਜਾ ਕੇ ਉਸ ਪਰਿਵਾਰ ਕੋਲੋਂ ਇੱਕ ਗੱਲ ਪੁੱਛਿਆ ਕਿ ਮੈਂ ਤੁਹਾਡੇ ਲਈ ਰਾਹ ਮਾਰੀ ਕਰਨਾ, ਬਹੁ ਪ੍ਰਪੰਚ ਕਰ ਪਰ ਦਮ ਲਿਆ ਵੈ, ਸੁੱਖ ਦਾਰਾ ਪਿਆਣ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਵੇਰਾ ਤੇਰੇ ਜੀ ਪੈ ਲੀਜੇ। ਜਾ ਕੇ ਪੁੱਛਿਆ ਕਿ ਜਦੋਂ ਇਹ ਸਾਰੀ ਰਾਹ ਮਾਰੀ ਦੇ ਕਰਮਾਂ ਦਾ ਫਲ ਮੈਨੂੰ ਹਿਸਾਬ ਦੇਣਾ ਪਿਆ, ਕੋਈ ਮੇਰੇ ਨਾਲ ਮਦਦਗਾਰ ਬੈਠੇਗਾ, ਖੜਾ ਹੋਏਗਾ? ਘਰ ਵਿੱਚ ਪੁੱਛਣ ਘੱਲਿਆ, ਘਰ ਵਿੱਚ ਪੁੱਛਣ ਘੱਲਿਆ, ਅੰਤਕਾਲ ਹੈ ਕੋਈ ਹੈ ਸਾਡਾ, ਸਾਡਾ ਕੋਈ ਹੈ? ਇੱਕ ਲਾਈਨ ਅੰਦਰ ਭਾਈ ਸਾਹਿਬ ਨੇ ਇਸ ਗੱਲ ਨੂੰ ਫੈਸਲਾ ਦੇ ਦਿੱਤਾ। ਕਹਿਣ ਲੱਗੇ ਕੋੜਮਨਾ ਚੌਖ ਹੱਡੀ ਹੈ,
ਕੋਰਮਣਾ ਕਹਿੰਦੇ ਨੇ, ਕੋਰਮਾ ਬਰਾਦਰੀ ਪਰਿਵਾਰ ਕੁਟੰਬ, ਜਿਹੜੇ ਚੌਖੰਡੀ ਹਮੇਸ਼ਾ ਕੁਰਬਾਨ ਦਿੰਦੇ ਸਨ ਵੇਖ ਕੇ, ਕੋਰਮਣਾ ਚੌਖੰਡੀ ਹੈ। ਜਦੋਂ ਆਹ ਸਵਾਲ ਕੀਤਾ ਨਾ, ਵਾਲਮੀਕਿ ਨੇ ਜਾ ਕੇ ਗੁੱਸੇ ਵਿੱਚ ਆ ਗਏ ਤੇ ਝਾੜ ਕੇ ਆਖੇ ਉਹਨੇ, ਕਹਿੰਦੇ ਨੇ ਉਹ ਆਪ ਦੀ ਅਜੀਬ ਕਿਸਮ ਦੀ ਤੂੰ ਰਾਏ ਬਣਾ ਕੇ ਆ ਗਿਆ, ਸਾਡੇ ਕੋਲ ਪੁੱਛਣ ਲੱਗ ਪਿਆ ਵੀ ਅੰਤ ਕਾਲ ਅੰਤ ਸਮੇਂ ਸਭ ਮੇਰੇ ਨਾਲ ਕੌਣ ਖੜਾ ਹੋਗਾ, ਅੰਤ ਸਮੇਂ ਕੋਈ ਕਿਸੇ ਨਾਲ ਖੜਾ ਹੋ ਸਕਦਾ। ਕੋਰਮਣਾ ਚੌਖੰਡੀ ਹੈ, ਕੋਈ ਨਾ ਬੇਲੀ ਕਰਦਾ ਝਾੜਾ ਕਰਦੇ ਝਾੜਾ। ਹਰਕ ਨੇ ਝਾੜ ਕੇ ਜਵਾਬ ਦਿੱਤਾ, ਗੁੱਸੇ ਵਿੱਚ ਜਵਾਬ ਦਿੱਤਾ ਵੀ ਕੋਈ ਕਿਸੇ ਦਾ ਅੰਤ ਸਮੇਂ ਬੇਲੀ ਨਹੀਂ ਹੁੰਦਾ। ਕਹਿਣ ਲੱਗਾ ਵੀ ਮੈਂ ਇਹੋ ਹੀ ਸਵਾਲ ਕਰਕੇ ਤੇ ਜਵਾਬ ਲੈਣ ਆਇਆ ਸਾਂ ਵਾਪਸ। ਕਹਿਣ ਦਾ ਮਤਲਬ ਇਹੋ ਗੱਲ ਬਾਬਾ ਕਬੀਰ ਨੇ ਆਖੀ। ਕਹਿਣ ਲੱਗੇ ਕਬੀਰ, ਸਭ ਜਗ ਹੋ ਫਿਰਿਓ ਮਾਦਲ ਕੰਧ ਚੜਾਏ, ਮੋਢੇ ਤੇ ਢੋਲ ਲੈ ਕੇ ਮੈਂ ਸਾਰੀ ਦੁਨੀਆ ਕੋਲੋਂ ਪੁੱਛਿਆ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਵਜਾਏ, ਸਭ ਨੇ ਠੋਕ ਵਜਾ ਕੇ ਮੈਂ ਵੇਖ ਲਿਆ, ਜਵਾਬ ਇਹੋ ਦਿੱਤਾ ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦਾ ਨਹੀਂ। ਇਸ ਲਈ ਜੇ ਕੋਈ ਕਿਸੇ ਦਾ ਨਹੀਂ ਤੇ ਇੱਕੋ ਪਰਮਾਤਮਾ ਇੱਕੋ ਪ੍ਰਭੂ ਹੀ ਹੈ ਜਿਹੜਾ ਮੇਰਾ ਹੈ, ਤੇ ਫਿਰ ਮੈਂ ਇਸ ਰਾਜ ਪਾ ਕੇ ਇਸ ਦੁਨੀਆਂ ਨੂੰ ਇਕੱਤਰ ਕਰਨ ਦਾ ਮੈਨੂੰ ਕੀ ਫਾਇਦਾ। ਇਸ ਲਈ ਮੈਂ ਸਭ ਕੁਝ ਤਿਆਗ ਕੇ ਭਿਖਾਰੀ ਹੋਣਾ ਪ੍ਰਵਾਨ ਕਰ ਲਿਆ, ਪਰ ਪ੍ਰਭੂ ਮੈਂ ਤੇਰੇ ਨਾਲ ਨਾ ਟੁੱਟਾਂ, ਕਿਉਂਕਿ ਤੂੰ ਮੇਰਾ ਹੈ, ਮੇਰਾ ਤੁਧ ਬਿਨ ਬੇਲੀ ਕੋ ਨਹੀਂ, ਤੂੰ ਹੈ ਅੰਤ ਸਿਖਾਈ। ਇਹੋ ਗੱਲ ਬਾਣੀ ਅੰਦਰ ਸਤਿਗੁਰੂ ਨੇ ਬਾਣੀ ਵਿੱਚ ਆਖੀ। ਕਹਿਣ ਲੱਗੇ ਨਿਵਿਧਨ ਖੂਹੀ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਅਗਲੇ ਪਾਸੇ ਇੱਕ ਲਫ਼ਜ਼ ਕਹਿ ਦਿੱਤੇ, ਕਹਿਣ ਲੱਗੇ ਕਰ ਕਿਰਪਾ ਸਾਧ ਸੰਗ ਬੇਲੀ, ਜਾਂ ਫਿਰ ਦੇਖਾ ਤਾਂ ਮੇਰਾ ਅਲੌਕਿਕ। ਇਹੋ ਗੱਲ ਬਾਬਾ ਕਬੀਰ ਜੀ ਨੇ ਕਹਿਣ ਲੱਗੇ। ਦਾਸ ਕਿਹਨੂੰ ਕਹਿੰਦੇ ਨੇ? ਉਹਦੀ ਪਰਿਭਾਸ਼ਾ ਇਹ ਹੈ ਕਿ ਫਿਰ ਉਹ ਰਾਜ ਭਾਗ ਦੁਨੀਆਂ ਦੇ ਸੁੱਖ ਨਾਲੋਂ ਪ੍ਰਭੂ ਨਾਲ ਜੁੜਨਾ ਪਸੰਦ ਕਰਦਾ, ਫੈਸਲਾ ਹੁੰਦਾ ਇਹ ਹੁੰਦਾ ਹੈ। ਕਹਿੰਦਾ ਨਹੀਂ ਮੈਨੂੰ ਭਿਖਾਰੀ ਬਣਨਾ ਚੰਗਾ, ਪਰ ਮੈਂ ਤੇਰੇ ਨਾਲੋਂ ਟੁੱਟ ਕੇ ਨਹੀਂ ਜਿਉਣਾ ਚਾਹੁੰਦਾ। ਇਹੋ ਹੀ ਗੱਲ ਗੁਰਬਾਣੀ ਅੰਦਰ ਵਾਰ ਵਾਰ ਆਈ। ਕਹਿਣ ਲੱਗੇ ਮੈਂ ਦੇਖਦਾ ਕੀ ਹਾਂ ਬਸਤਾ ਟੁੱਟੀ ਝੋਪੜੀ। ਮੈਂ ਦੇਖਿਆ ਕੋਈ ਆਦਮੀ ਟੁੱਟੀ ਹੋਈ ਕੁੱਲੀ ਵਿੱਚ ਰਹਿੰਦਾ ਸੀ, ਬਸਤਾ ਟੁੱਟੀ ਝੋਪੜੀ, ਚੀਰ ਸਭ ਛਿੰਨਾ, ਉਹਦੇ ਕੱਪੜੇ ਵੀ ਫਟੇ ਹੋਏ ਸਨ। ਚੀਰ ਕਹਿੰਦੇ ਨੇ ਕੱਪੜੇ, ਕੱਪੜੇ ਵੀ ਫਟੇ ਹੋਏ ਸਨ ਤੇ ਬੈਠਾ ਵੀ ਟੁੱਟੀ ਹੋਈ ਕੁੱਲੀ ਵਿੱਚ ਸੀ।
बस्ता टूटी झोपड़ी चीर सब छिन्ना जात ना पत ना आदरो उद्यान भर मिन्ना ना उन्दी कोई चीज जात सी के लोगों नू मान दंदे ना उन्हें कोई मान सम्मान दंदा सी पत इज्जत भी कोई नहीं सी आदर भी कोई नहीं सी ते जंगला विच घर भी कोई नहीं सी टिकन दंदा ते ना कोई रखदा सी उद्यान पर मिन्ना जंगला विच पिया फिरदा सी मित्र ना एठ ताने रूप ही ना उन्दा को मित्र ये गरीब दा कौन दोस्त बनना मित्र नाइट धन रूपहीन किछ साक ना सिन्ना कहन लगे पर मेरे को कोई पूछे वो कौन है राजा सगली सृष्टि का हर नाम मन पिन्ना वो तो सृष्टि का राजा है राजा भिखारी है और अजिया नहीं वो 50 साल राज करके भी अजय और राज करना चाहता है और अजिया नहीं ते जेड़ा पखारी है वो रज चुका है इस वास्ते वो राजा है राजा सगली सृष्टि का हर नाम मन पिन्ना ए दास दी परिभाषा श्री गुरु ग्रंथ साहिब विच है जिंदे गल बाबा कबीर जी ने कीती है इन शब्द नाल कि बदल जा जी फतेह बुलाओ वाहेगुरु जी का खालसा वाहेगुरु जी का